नहीं करता, मैं सिर्फ परमेश्वर का प्रचार करता। हालेलुया, क्योंकि मेरे पिंडे दे उते मेरे बदन ते किसे धर्म की मोर नहीं लगी, ना सिख दी, ना ईसाई दी, ना हिंदू दी, ना मुसलमान दी। मेरे ते मोर लगी है परमेश्वर दी। परमेश्वर का बंदा मैं, परमेश्वर का नाम उच्चा करदा। हालेलुया, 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 हालेलुया। लोग कहंदे आ सबका मालिक एक है, मेरे नाल बोली जाना सबका मालिक एक है। वो जे सब दा मालिक एक है, धर्म क्यों अनेक आ? धर्म क्यों अनेक आ? जे मालिक एक आ फिर धर्म भी एक होना चाहिए। वो वा परमेश्वर के बंदे बनो। लोग कहते ने सही बनाते ने, सही नहीं असी बनाने, असी सही बनाने। सही बनो, सही बनो, परमेश्वर के लायक बनो। हालेलुया, परमेश्वर के लायक बनो। मैं भी नलायक सीगा, पहला लड़ाइया करता सी, झगड़े करता है, अपने माँ बाप नू तंग करता सीगा। ते परमेश्वर कहता अपने माँ बाप नू ना तंग कर, लोगों ना तंग कर, कहता शैतान नू तंग कर जिहड़ा दुनिया नू तंग करता। हालेलुया, हालेलुया, हालेलुया। मेरा नाम शिमोन है, पिंड मेरा दबुरजी आ। परमेश्वर के काम लिए मैं परमेश्वर इस्तेमाल कर रहा। चंगियाई देनी परमेश्वर का काम है। मैं चंगियाई के उ प्रचार नहीं करता भी चंगे हो जाओ, चंगे चंगे तो डॉक्टर भी करते तो बंदा फिर भी मर जाता। हॉस्पिटल जाने ICU रहने, नक् के पैप ला दें ऑक्सीजन का, तो 10,000 रुपया लेंदे एक दिन का। तो जी रब फ्री सह दिता तहूँ, वह कभी धन्यवाद नहीं असं करते। हालेलुया, हालेलुया। ये फ्री सह मिल रहा कि नहीं मिल रहा हूँ तुम्हें? सारे ने मेरा देखो सह लेना, सारे ने लवो सह लवो, छड्डो हुण। इस ऑक्सीजन के तरफ तो परमेश्वर पैसे लेंदा। तो हॉस्पिटल नक्स के जो पैप ला देंगे ना, तो घरदियां नूं कहिंदे 10,000 रुपया जमा कराओ। वो झूठी नकली ऑक्सीजन दे तुसीं 10,000 रुपया देण डे, तो उहदा भी पता नहीं बंदे ने बचना कि नहीं बचना। तो जिहड़ी रब ने तुहानूं साह दित्ते आ, उह साह दा धन्नवाद करो परमेश्वर दा, भी परमेश्वर तेरा धन्नवाद आ, तू साह दित्ता वा, भी मैनूं कायम कीता वा। हालेलुया, हालेलुया। अज बंदा रब दा नाम लैणा भुल चुकिया, अज परमात्मा का नाम लेना भुल चुकिया। हालेलुया, हालेलुया। चर्च च लोग होना इसलिए पसंद नहीं करते, कहते सही बनते हैं, सही नहीं सही बनते। मेरा प्रचार है जेड़ा, मेरी शिक्षा वा जी मैं दिना वा, वो धर्म के उत्ते शिक्षा नहीं दिना। लोगों सही कामों के उत्ते शिक्षा दिना भी मुड़ो, तौबा करो, तौबा करनी आ, स्वर्ग का राज किया चुका वा नेड़े। वो मैं कहना कोई महल के कोई शराबी बंदा मर जाए, वो फोटो ला देंगे, तो फोटो के थले पता की लिख देंगे, स्वर्गवास हो गया। की हो गया जी स्वर्गवास? तुहानू किदां पता? शराब पी पी के तो मर गया, नशे कर करके मर गया, फोटो थले लिख दिता स्वर्गवास हो गया। वो कम्मां दा हिसाब हुंदा, रब कदा हिसाब लैंदा वा? बोलो ची आवाज दे नाल, कम्मां दा, कम्मां दा तां हिसाब लैंदा परमात्मा। ते कम्म ते साडे माड़े, ते फिर थले फोटो ते की लिख दिंदे आ, की वास हो गया जी? स्वर्गवास, स्वर्गवास हो गया। तो जदों ना बंदा शराब पींदा होवे, इहने पक्का नरक च जाना ही हो, इहने कल मूहे ने नरक च जाना ही हो, इह जुत्तियां खांदा ही हो, इहने नरक च जाना। तो जदों मर जांदा फोटो ते थले लिख दिंदे की वास हो गया? स्वर्गवास। फिर उदों क्यों स्वर्गवास? तुहानूं पक्का पता भी उहने स्वर्ग च जाना? हुण जदों पिछे जे श्री देवी मर गई, तो लोकी कहिंदे जी स्वर्गवास हो गई आ। तो भी तुहानूं पक्का कन्फर्म है भी टिकट दिखा के गई, लो जी मैं मरन लगी हां, स्वर्ग चली हां, लोगों को कह दिओ स्वर्ग गई हां मैं। एक कर्मा का हिसाब होना उपर, चंगे कर्म जिहड़े तुसी करोगे उहदा हिसाब होना वा। इत्थे धरती दे उत्ते आपां चंगे कर्म करके जावांगे फिर ही स्वर्ग च जगह मिलदी। वो धरती ते चुगली करदे आ, नशे करदे आ, निंदिया करदे आ, हेराफेरी करदे आ, हरामकारी करदे आ, ते फिर कहिंदे आ जी स्वर्ग च चला गया। इदां स्वर्ग च नहीं जा होना, पहला तौबा करनी पैणी आ, मुक्ति दे लई परमेश्वर दा नाम लेना पैणा, फिर स्वर्ग च जाऊंगे यीशु दे समर्थी नाम में। आमीन, हालेलुया, हालेलुया। स्वर्ग च किन्ने जणे जाणा चाहुंदे आ? हाथ तो सारे ने खड़े करना। जे मैं हुणे कहां चोरी किन्ने जने छड्डणगे? नहीं जी, ये नहीं छड्ड सकदे। फोन दे विच नेट पैक पाउणा हुंदा डैडी दी चोरी करके, घरवाली ने कहना सूट लैणा हुंदा, पति सुत्ता होवे तां 300 रुपया कढ़णा हुंदा, 500 रुपया सुते सुते दे जी, उह नहीं छड्ड सकदे। ते फिर भालदे आ असीं स्वर्ग दे विच जगह। मैं जी नशा नहीं छड्ड सकदा, 3 टाइम नशा करदा, जे मैं ना करां मेरा शरीर हत्थ पैर कंबल लग पैंदे आ। ओए दुनियावी नशा करण डिया इहने तैनूं सिद्धा नरक चले जाणा ही हो। नशा करना रब दे नां दा कर, भंग दियां बीड़ियां पी के नहीं भी सरबाबे आ गए, वो नशा नहीं। मैं कहना जिहड़ा असली नशा रब दे नां दा, जिहड़ा रब दे नां दा नशा कर लैंदा उहनूं दुनियावी नशे की लोड़ नहीं पैंदी, हर वेले मस्त रहिंदा जिदां मैं मस्त आ रब दे नां दे विच। इह आ मस्ती, जिहड़ा 24 घंटे परमात्मा दा नां लवे। भी बीड़ियां बीड़ियां सिगरटां शराब पीना मस्ती नहीं आ, इह दुनियावी आ पखंड आ। हालेलुया, हालेलुया। अज नौजवान कहिंदे शायद नशा पीना ना जां सिगरटां चुपड़ी होवे, कदे स्टाइल बन जाता, ज्यादा स्टाइल बनता सिगरट के नाल। सिगरट मैं कहता स्टाइल है, अंदर तेरा स्टाइल विगड़ता पे, जेडे गुरदे खराब होंदे आ, किडनियां खराब होंदियां तेरियां, ते नरक दे विच जगह बनती पई आ उपर तेरे लिए। हालेलुया, हालेलुया। अज तो सब तो वध है ना जिहड़ा घर दे विच माहौल खराब किया होया।
ਆ ਬਾ ਫਿੱਟੇ ਮੂੰਹ ਵਾਲਾ ਸਮਝ ਲੱਗਦੀ ਆ ਕਿਸੇ ਨੂੰ ਕਿ ਨਹੀਂ ਲੱਗ ਰਹੀ ਸਭ ਤੋਂ ਵੱਧ ਮਾਹੌਲ ਕਿਹਨੇ ਖਰਾਬ ਕੀਤਾ ਹੋਇਆ ਮੋਬਾਈਲ ਨੇ ਅੱਜ ਸਭ ਤੋਂ ਜ਼ਿਆਦਾ ਨਾ ਕੁੜੀਆਂ ਮੁੰਡਿਆਂ ਨੂੰ ਨਸ਼ਾ ਕਿਹੜੀ ਚੀਜ਼ ਦਾ ਵਾ ਮੋਬਾਈਲ ਦਾ ਨਸ਼ਾ ਹੀ ਉਹ ਅੱਜ ਤਾਂ ਨਿਆਣਾ ਮਾੜਾ ਜਿਹਾ ਇੰਨਾ ਕੁ ਹੁੰਦਾ ਨਾ ਨਾਲ ਹੀ ਕਹਿੰਦਾ ਪਾਪਾ ਮੁਝੇ ਐਪਲ ਫੋਨ ਦਿਲਾ ਦਿਓ ਮੁਝੇ ਐਪਲ ਫੋਨ ਚਾਹੀਏ ਜੋ ਅਭੀ ਨਿਆਣੇ ਆਇਆ ਨਾ ਐਕਸ 1 ਲੱਖ ਰੁਪਏ ਵਾਲਾ ਉਹ ਫੋਨ ਦਿਲਾ ਦਿਓ ਓਏ ਮਾਂ ਪਿਓ 1 ਲੱਖ ਰੁਪਏ ਦਾ ਉਹਨੂੰ ਫੋਨ ਦਵਾਉਣ ਡਿਆ ਕਿਤੇ ਮਾਂ ਪਿਓ ਉਹੀ 2 3 ਕੰਨਾਂ 'ਤੇ ਲਾ ਕੇ ਉਹਨੂੰ ਰੱਬ ਦਾ ਨਾਂ ਦਵਾਉਣ ਵੀ ਨਾ ਰੱਬ ਦਾ ਨਾਂ ਲਵੇ ਹਾਲੇਲੂਇਆ ਅੱਜ ਪਵਾੜੇ ਦੇ ਸਾਰੇ ਫੋਨ ਦੇ ਸਭ ਤੋਂ ਵੱਡਾ ਨਸ਼ਾ ਹੀ ਇਹ ਆ ਜਿੱਥੇ ਦੇਖ ਲਓ 2-3 ਘੰਟੇ ਚੁੰਬੜਿਆ ਰਹਿੰਦਾ ਬੰਦਾ ਇਹਨੂੰ ਵੀ ਪਤਾ ਨਹੀਂ ਵੀ ਖਰੇ ਫੈਵੀਕੋਲ ਨਾਲ ਚੁੰਬੜਿਆ ਹੋਇਆ ਅਤੇ ਵਿਆਹ ਤੋਂ ਬਾਅਦ ਇੱਕ ਦੂਜੇ ਨੂੰ ਮੂੰਹ ਨਹੀਂ ਕਰਦੇ ਹਸਬੈਂਡ ਵਾਈਫ ਅਤੇ ਵਿਆਹ ਤੋਂ ਪਹਿਲਾਂ 2-2 ਘੰਟੇ ਫੋਨ ਤੋਂ ਉਤਰਦੇ ਨਹੀਂ ਆ ਹਾਲੇ ਲੋਈ ਆ ਫਿਰ ਤਾਂ ਫੋਨ ਵੀ ਵਿਚਾਰਾ ਕਹਿੰਦਾ ਛੱਡ ਦੇ ਮੈਂ ਫਟਣ ਵਾਲਾ ਗਰਮ ਹੋ ਗਿਆ ਹੁਣ ਛੱਡ ਦੇ ਮੈਨੂੰ ਉਹ ਜਿਹੜੇ 2.5 ਘੰਟੇ ਤੁਸੀਂ ਫੋਨ ਨੂੰ ਚੁੰਬੜਿਆ ਉਹੀ 2.5 ਘੰਟੇ ਕਿਤੇ ਰੱਬ ਨੂੰ ਚੁੰਬੜ ਜਾਓ ਤੁਹਾਡੀ ਤਰੱਕੀ ਕਿਉਂ ਨਾ ਹੋਊਗੀ ਨਸ਼ੇ ਤੋਂ ਵੀ ਛੁੱਟੂਗੇ ਪਰਮਾਤਮਾ ਦੇ ਨਾਲ ਜੁੜੂਗੇ ਪਰਮਾਤਮਾ ਦੇ ਕੋਲ ਜਾਊਂਗੇ ਹਾਲੇ ਲੋਈ ਆ ਹਾਲੇ ਲੋਈ ਆ ਅੱਜ ਪਰਮਾਤਮਾ ਦਾ ਨਾਮ ਰੱਖਿਆ ਹੋਇਆ ਘਰਾਂ ਦੇ ਵਿੱਚ ਜਾਂ ਕੰਧਾਂ ਦੇ ਉੱਤੇ ਪਰਮਾਤਮਾ ਦਾ ਨਾਮ ਟੰਗਤਾ ਵੀ ਰੱਬ ਦੀ ਫੋਟੋ ਕੰਧ 'ਤੇ ਟੰਗਤੀ ਰੱਬ ਦੀ ਫੋਟੋ ਕੰਧ 'ਤੇ ਟੰਗਤੀ ਬੈੱਡ 'ਤੇ ਟੰਗਤੀ ਘਰ ਦੇ ਵਿੱਚ ਰੱਖ ਲਿਆ ਅਤੇ ਫੋਨ ਸਾਰੇ ਦਿਨ ਨਾਮ ਚੁੰਬੜ ਗਏ ਉਹ ਇਹ ਰੱਬ ਨਹੀਂ ਆ ਅੱਜ ਲੋਕਾਂ ਦੇ ਲਈ ਨੌਜਵਾਨ ਕੁੜੀਆਂ ਮੁੰਡਿਆਂ ਲਈ ਇਹ ਕੀ ਬਣ ਗਿਆ ਵਾ ਰੱਬ ਬਣ ਗਿਆ ਰੱਬ ਬਣ ਗਿਆ ਫੇਸਬੁੱਕ ਰੱਬ ਬਣ ਗਈ ਕਈਆਂ ਦੀ ਲਈ ਵਟਸਐਪ ਰੱਬ ਬਣ ਗਿਆ ਯੂਟਿਊਬ 'ਤੇ ਰੱਬ ਲੱਭਦੇ ਫਿਰਦੇ ਆ ਉਹ ਰੱਬ ਤੁਹਾਡੇ ਅੰਦਰੋਂ ਲੱਭਣਾ ਹੀ ਹੋ ਇਹ 2.5 ਘੰਟੇ ਜਿਹੜੇ ਤੁਸੀਂ ਫੋਨ ਦੇ ਉੱਤੇ ਲਾਉਂਦੇ ਆ ਜੀ ਉਹ 2.5 ਘੰਟੇ ਬਹਿ ਕੇ ਤੁਸੀਂ ਪ੍ਰਾਰਥਨਾ ਕਰ ਲਓ ਰੱਬ ਦਾ ਨਾਮ ਲੈ ਲਓ ਤਾਂ ਤੁਹਾਡੀ ਜ਼ਿੰਦਗੀ ਕਿੱਦਾਂ ਨਾ ਬਦਲੂਗੀ ਫਿਰ ਤੁਹਾਨੂੰ ਸਟਰਗਲ ਕਰਨ ਦੀ ਲੋੜ ਨਹੀਂ ਆ ਮੈਨੂੰ ਜੋਬ ਨਹੀਂ ਮਿਲ ਰਹੀ ਜੋਬ ਤੈਨੂੰ ਕੀ ਮਿਲਿਆ 24 ਘੰਟੇ ਦੇ ਇਹਦੇ ਨਾਲ ਚੁੰਬੜੇ ਹੋਇਆ ਉਹੀ 24 ਘੰਟੇ ਦੇ ਰੱਬ ਦਾ ਨਾਂ ਲਵੇ ਕਿ ਉਹ ਤੈਨੂੰ ਇੰਜੀਨੀਅਰ ਬਣੂਗਾ ਕਿੱਦਾਂ ਨਾ ਪਰਮੇਸ਼ਵਰ ਤੇਰੇ ਰਾਸਤੇ ਖੋਲੂਗਾ ਕਿੱਦਾਂ ਨਾ ਤੈਨੂੰ ਸਕਸੈਸ ਦੇਵੇਗਾ ਪਰਮੇਸ਼ਵਰ ਹਾਲੇਲੂਇਆ ਹਾਲੇਲੂਇਆ ਮੇਰੇ ਮਾਂ ਬਾਪ ਮੈਨੂੰ ਪੈਸਾ ਨਹੀਂ ਦੇ ਰਹੇ ਮੇਰੇ ਮਾਂ ਬਾਪ ਮੈਨੂੰ ਅਪ ਨਹੀਂ ਕਰਨਾ ਚਾਹਤੇ ਬਾਹਰ ਨਹੀਂ ਭੇਜਣਾ ਚਾਹਤੇ ਮੈਂ ਸਟੱਡੀ ਕਰਨੀ ਚਾਹਤੀ ਹੂੰ ਚਾਹਤਾ ਹੂੰ ਮੇਰੇ ਮਾਂ ਬਾਪ ਮੈਨੂੰ ਸਪੋਰਟ ਨਹੀਂ ਕਰਦੇ ਮਾਂ ਬਾਪ ਨੇ ਸਪੋਰਟ ਨਹੀਂ ਕਰਨਾ ਰੱਬ ਨੇ ਸਪੋਰਟ ਕਰਨਾ ਫਿਰ ਤੂੰ ਬਾਹਰ ਜਾਊਂਗਾ ਹਾਲੇਲੂਇਆ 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 ਸਮਝਣਾ ਅੱਜ ਮੇਰੇ ਭੈਣੋ ਤੇ ਭਰਾਵੋ ਪਰਮਾਤਮਾ ਦਾ ਨਾਮ ਲੈਣ ਦਾ ਤਰੀਕਾ ਕੀ ਆ ਇਹ ਪਖੰਡ ਵਾਲਾ ਨਾਮ ਨਾ ਲਵੋ ਜਿਹੜਾ ਪਖੰਡ ਪਾਲਿਆ ਹੋਇਆ ਲੋਕਾਂ ਨੇ ਪਖੰਡ ਵਾਲਾ ਰੱਬ ਦਾ ਨਾਮ ਲੈ ਰਹੇ ਆਪਾਂ ਲੋਕੀ ਕਹਿੰਦੇ ਸਹੀ ਬਣਾਉਂਦੇ ਮੈਂ ਸਹੀ ਨਹੀਂ ਸਹੀ ਬਣਾਉਣਾ ਹੁਣ ਜਿਹੜੇ ਮੁੰਡੇ ਨੇ ਨਸ਼ੇ ਛੱਡੇ ਆ ਇਹ ਜਦੋਂ ਨਸ਼ੇ ਕਰਦਾ ਸੀਗਾ ਲੋਕੀ ਉਦੋਂ ਵੀ ਤੰਗ ਸੀਗੇ ਇਹਦੇ ਤੋਂ ਲੋਕੀ ਉਦੋਂ ਵੀ ਕੀ ਸੀਗੇ ਇਹਦੇ ਤੋਂ ਤੰਗ ਸੀ ਸਮੈਕ ਪੀਂਦਾ ਸੀ ਇੰਜੈਕਸ਼ਨ ਲਗਾਉਂਦਾ ਸੀ ਬੰਦ ਖਾ ਆਪਣੀ ਇੰਜੈਕਸ਼ਨ ਲਗਾਉਂਦਾ ਸੀਗਾ ਤੇ ਪਿੰਡ ਦੇ ਵਿੱਚ ਕਈ ਮੁੰਡਿਆਂ ਨੂੰ ਇਹਨੇ ਨਸ਼ੇ ਦੇ ਲਾਤਾ ਕਈਆਂ ਦੀ ਡੈਥ ਵੀ ਹੋ ਗਈ ਟੀਕੇ ਓਵਰਡੋਜ਼ ਲੈ ਕੇ ਤੇ ਉਦੋਂ ਲੋਕੀ ਕਹਿੰਦੇ ਸੀਗੇ ਵੀ ਇਹ ਗਲਤ ਆ ਤੇ ਹੁਣ ਜੇ ਰੱਬ ਦਾ ਨਾਂ ਲੈਣ ਲੱਗ ਪਿਆ ਤੇ ਹੁਣ ਪਤਾ ਕੀ ਕਹਿੰਦੇ ਆ ਹੁਣ ਵੀ ਕੀ ਆ ਇਹ ਗਲਤ ਆ ਕਿਉਂ ਗਲਤ ਆ ਹੁਣ ਕਿਉਂਕਿ ਹੁਣ ਪਰਮਾਤਮਾ ਦਾ ਜੋ ਨਾਮ ਲੈਣ ਲੱਗ ਪਿਆ ਹੁਣ ਪਤਾ ਕੀ ਕਿਤੇ ਸਹੀ ਬਣ ਗਿਆ ਕਿਤੇ ਮੋਹਰ ਲੱਗੀ ਤੇਰੇ ਲੱਗੀ ਦਿਖਾ ਯਾਰ ਦਿਖਾ ਕਿਤੇ ਹੁਣੀ ਲੱਗੀ ਕਿਤੇ ਸਹੀ ਦੀ ਮੋਹਰ ਲੱਗੀ ਹੋਣੀ ਆ ਸਹੀ ਬਣ ਗਿਆ ਹੁਣ ਕੀ ਬਣ ਗਿਆ ਹੁਣ ਜਿਹੜੀ ਮਾਂ ਨੂੰ ਪੁੱਛ ਕੇ ਦੇਖੋ 24 ਘੰਟੇ ਜਿਹੜੀ ਬਾਹਰ ਹੀ ਲੱਭਦੀ ਫਿਰਦੀ ਹੁੰਦੀ ਸੀ ਮੇਰੇ ਮੁੰਡੇ ਨੂੰ ਦੇਖਿਆ ਉਹ ਕਹਿੰਦੇ ਸੀ ਅਸੀਂ ਕਾਹਤੋਂ ਅਮਲੀ ਨੂੰ ਦੇਖੀਏ ਗੇਟ ਪਿੰਡ ਦੇ ਗੇਟ 'ਤੇ ਖੜੀ ਹੁੰਦੀ ਸੀਗੀ ਵੀ ਮੁੰਡਾ ਮੇਰਾ ਕਦੋਂ ਆਵੇ ਇਕਲੌਤਾ ਵਾ ਇਸ ਲਈ ਫਿਕਰ ਕਰਦੀ ਸੀ ਇਹਦੀ ਮਾਂ ਅਤੇ ਅੱਜ ਇਹਦੀ ਮਾਂ ਭੰਗੜੇ ਪਾਉਂਦੀ ਫਿਰਦੀ ਆ ਵੀ ਮੇਰਾ ਮੁੰਡਾ ਸੁਧਰ ਗਿਆ ਹਾਲੇ ਲੋਈ ਆ ਇਹ ਤਾਂ ਲੋਕਾਂ ਨੇ ਵਹਿਮ ਪਾਇਆ ਹੋਇਆ ਵੀ ਸਹੀ ਬਣਾ ਦਿੰਦੇ ਆ ਉਹ ਸਹੀ ਨਹੀਂ ਬਣਦੇ ਸਹੀ ਬਣਦੇ ਆ ਲੋਕ ਕੀ ਬਣਦੇ ਆ ਸਹੀ ਬਣਦੇ ਆ ਅੱਜ ਤਾਂ ਸਾਡੇ ਇੰਡੀਆ ਦੇ ਵਿੱਚ ਇੱਦਾਂ ਦਾ ਰੂਲ ਹੋ ਗਿਆ ਬੰਦੇ ਦੀ ਤਾਂ ਜਾਤ ਸੀਗੀ ਬੰਦੇ ਨੇ ਤਾਂ ਧਰਮ ਵੰਡਿਆ ਹੋਇਆ ਸੀ ਜਾਨਵਰਾਂ ਦੇ ਵੀ ਧਰਮ ਵੰਡ ਦਿੱਤੇ ਜਾਨਵਰਾਂ ਦੇ ਕੀ ਕਰ ਦਿੱਤੇ ਆ ਹਿੰਦੂ ਕਹਿੰਦੇ ਗਊ ਹਮਾਰੀ ਮਾਤਾ ਹੈ ਸਿੱਖ ਕਹਿੰਦੇ ਆ ਜੀ ਸਿੱਖ ਸਾਡਾ ਵਾ ਜਿਹੜਾ ਉਹ ਬਾਜ਼ ਆ ਉਹ ਸਾਡਾ ਵਾ ਸਾਈ ਕਹਿੰਦੇ ਆ ਕਬੂਤਰ ਸਾਡਾ ਵਾ ਜਿਹੜਾ ਕਬੂਤਰ ਉੱਡਦਾ ਨਾ ਉਹ ਸਾਈ ਕਹਿੰਦੇ ਸਾਡਾ ਵਾ ਤੇ ਮੁਸਲਮਾਨ ਕਹਿੰਦੇ ਬੱਕਰਾ ਸਾਡਾ ਵਾ ਉਹ ਯਾਰ ਜਾਨਵਰਾਂ ਨੂੰ ਤਾਂ ਪਤਾ ਹੀ ਨਹੀਂ ਵਿਚਾਰਿਆਂ ਨੂੰ ਸਾਡੀ ਜਾਤ ਕੀ ਆ ਸਾਡੀ ਕੌਮ ਕੀ ਆ ਉਹ ਵੀ ਵੰਡ ਦਿੱਤੀ ਤੁਸੀਂ ਜਾਨਵਰ ਜਦੋਂ ਖਾਣ ਲੱਗਾ ਕੁਛ ਕਹਿੰਦਾ ਜੀ ਮੈਂ ਜਾਂ ਹਿੰਦੂ ਆ ਮੈਂ ਗਾਵਾਂ ਮੈਂ ਤਾਂ ਖਾਣਿਆ ਇਹ ਜਿਹੜੇ ਲੋਕ ਆ ਨਾ ਸਭ ਤੋਂ ਵੱਡਾ ਰੋਗ ਆ ਬੰਦੇ ਨੂੰ ਬਿਮਾਰੀ ਨਹੀਂ ਮਾਰਦੀ ਇਹ ਲੋਕ ਮਾਰਦੇ ਨੇ ਉਂਗਲੀ ਕਰਕੇ ਲੋਕ ਮਾਰਦੇ ਆ ਓਏ ਤੂੰ ਆ ਇੱਥੇ ਚਲਾ ਗਿਆ ਤੂੰ ਆ ਕਰਨ ਲੱਗ ਪਿਆ ਲੋਕਾਂ ਵੱਲ ਨਾ ਦੇਖੋ ਪਰਮੇਸ਼ਵਰ ਵੱਲ ਦੇਖੋ ਜਿਹਨੇ ਤੁਹਾਨੂੰ ਸਵਰਗ ਲਿਜਾਣਾ ਹਾਲੇ ਲੂਈਆ ਕਿਸੇ ਦਾ ਧੀ ਪੁੱਤਰ ਪੜ੍ਹਨ ਲੱਗ ਪਿਆ ਨਾ ਤਾਂ ਸੜ ਜਾਂਦੇ ਆ ਅੱਜ ਇੱਕ ਭਾਈ ਮੇਰੇ ਤੋਂ ਆਇਆ ਕਹਿੰਦਾ ਜੀ ਮੈਂ ਬੜਾ ਦੁਖੀ ਹਾਂ ਮੈਂ ਕਿਹਾ ਕਿਉਂ ਦੁਖੀ ਹਾਂ ਅੱਜ ਬੰਦਾ ਦੁਖੀ ਇਸ ਲਈ ਨਹੀਂ ਵੀ ਉਹਨੂੰ ਬਿਮਾਰੀ ਆ ਉਹ ਦੁਖੀ ਇਸ ਲਈ ਆ ਉਹਦਾ ਭਰਾ ਕਿਉਂ ਸੁਖੀ ਆ ਉਹਦੀ ਭੈਣ ਕਿਉਂ ਸੁਖੀ ਆ ਇਸ ਲਈ ਤਾਂ ਸਭ ਤੋਂ ਜ਼ਿਆਦਾ ਦੁਖੀ ਆ ਬੰਦਾ ਹਾਲੇ ਲੋਈ ਆ ਮੇਰੇ ਭੈਣ ਉਹ ਤੇ ਭਰਾਵੋ
ਅੱਜ ਆਪਣੀ ਜ਼ਿੰਦਗੀ ਜਿਹੜੀ ਨਾ ਤੁਸੀਂ ਪਰਮੇਸ਼ਵਰ ਦੇ ਨਾਲ ਲਾਉਣੀ ਆ, ਕਿਸੇ ਧਰਮ ਦੇ ਨਾਲ ਨਹੀਂ, ਕ੍ਰਿਸਚਨਾਂ ਦੇ ਨਾਲ ਨਹੀਂ, ਸਿੱਖ ਦੇ ਨਾਲ ਨਹੀਂ, ਹਿੰਦੂ ਨਾਲ ਨਹੀਂ, ਮੁਸਲਿਮ ਦੇ ਨਾਲ ਨਹੀਂ, ਪਰਮੇਸ਼ਵਰ ਦੇ ਨਾਲ ਲਾਓ, ਪਰਮੇਸ਼ਵਰ ਦੇ ਨਾਲ। ਉਹਦਾ ਕੋਈ ਧਰਮ ਨਹੀਂ ਆ, ਪਰਮੇਸ਼ਵਰ ਦਾ ਕੋਈ ਧਰਮ ਹੈਗਾ? ਪਰਮੇਸ਼ਵਰ ਦਾ ਤਾਂ ਕੋਈ ਧਰਮ ਹੀ ਨਹੀਂ, ਤਾਂ ਬੰਦੇ ਦੇ ਤਾਂ ਧਰਮ ਬਣਾਏ ਹੋਏ। ਇੱਕ ਬੱਚਾ ਪੈਦਾ, ਮੰਨ ਲਓ ਇਹਦੀ ਮੈਰਿਜ ਹੋ ਗਈ, ਕੱਲ੍ਹ ਇਹਦਾ ਬੇਟਾ ਪੈਦਾ ਹੋਵੇ, ਉਹ ਬੇਟਾ ਸਿੱਖ ਦਾ ਲੈ ਜਾਵੇ ਤਾਂ ਕੀ ਬਣ ਜਾਣਾ ਉਹ? ਜੇ ਉਹੀ ਬੇਟਾ ਇਹਦਾ ਮੁਸਲਮਾਨ ਲੈ ਜਾਵੇ ਤਾਂ ਕੀ ਬਣ ਜਾਣਾ ਉਹ? ਤਾਂ ਫਿਰ ਸੋਚ ਕੇ ਦੇਖੋ ਮੇਰੇ ਭੈਣੋ ਤੋਰੋ, ਬੰਦੇ ਦੀ ਤਾਂ ਕੋਈ ਜਾਤ ਹੀ ਨਹੀਂ ਆ, ਬੰਦਾ ਤਾਂ ਸਿਰਫ ਆਇਆ ਰੱਬ ਦਾ ਨਾਮ ਲੈਣ ਲਈ। ਅਤੇ ਅੱਜ ਸਾਡੇ ਲੋਕਾਂ ਨੇ ਵੰਡ ਦਿੱਤਾ, ਮੈਂ ਪਗੜੀ ਰੱਖ ਲਵਾਂ ਸਿਰ ਤਾਂ ਕੀ ਬਣ ਜਾਊਂਗਾ, ਮੁੱਛ ਉਡਾ ਦੇਵਾਂ ਇੱਥੋਂ ਮੁੱਛਾਂ ਉਡਾ ਦੇਵਾਂ ਤਾਂ ਕੀ ਬਣ ਜਾਣਾ, ਇੱਥੇ ਤਿਲਕ ਲਵਾੜਵਾਂ ਭਗਵਾਂ ਕੱਪੜਾ ਪਾ ਲਵਾਂ ਗੱਲ 'ਚ ਤਾਂ ਕੀ ਬਣ ਜਾਣਾ, ਹਿੰਦੂ ਬਣ ਜਾਣਾ, ਚਿੱਟਾ ਕੁੜਤਾ ਪਜਾਮਾ ਪਾ ਕੇ ਗੱਲ 'ਚ ਰੋਜਰੀ ਪਾ ਕੇ ਬਲੈਸ ਇਨ ਦਾ ਗੋਡ ਨੇਮ ਤਾਂ ਕੀ ਬਣ ਜਾਣਾ ਵਾ? ਸਾਈ ਬਣ ਜਾਣਾ। ਉਹ ਯਾਰ ਪਹਿਰਾਵਾ ਬਦਲ ਰਿਹਾ, ਅੰਦਰੋਂ ਕਦੋਂ ਬਦਲਣਾ? ਅੰਦਰੋਂ ਬਦਲੋ, ਅੰਦਰੋਂ ਦਿਲ ਨੂੰ ਚੇਂਜ ਕਰੋ, ਦਿਲ ਨੂੰ ਬਦਲੋ। ਦਿਲ ਬਦਲਣਾ ਚਾਹੀਦਾ ਤੁਹਾਡਾ, ਧਰਮ ਨਹੀਂ, ਦਿਲ ਬਦਲਣਾ ਚਾਹੀਦਾ। ਜਦੋਂ ਦਿਲ ਬਦਲ ਲੈਂਦੇ ਆ, ਪਰਮਾਤਮਾ ਨਾਲ ਜੋੜ ਲੈਂਦੇ ਆ, ਫਿਰ ਤੁਹਾਡੀ ਜ਼ਿੰਦਗੀ ਤਬਦੀਲ ਹੁੰਦੀ ਆ, ਫਿਰ ਤੁਹਾਡੇ ਹਾਲਾਤ ਬਦਲਦੇ ਆ, ਪਰਿਵਾਰ ਬਦਲਦੇ ਆ। ਹਾਲੇਲੂਇਆ, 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 ਹਾਲੇਲੂਇਆ। ਗੱਲ 'ਚ ਏਡੀ ਏਡੀ ਸਲੀਬਾਂ ਪਾ ਲੈਂਦੇ ਆ, ਗੱਲ 'ਚ ਸਲੀਬ ਪਾ ਲੈਂਦੇ ਆ, ਏਡੀ ਗੱਲ 'ਚ ਪਾ ਲਈ ਸਲੀਬ, ਅਤੇ ਹੱਥ 'ਚ ਫੜ ਲੈਣੀ ਆ ਸਿਗਰਟ ਜਾਂ ਬੀਅਰ ਜਾਂ ਸ਼ਰਾਬ ਜਾਂ ਤੰਬਾਕੂ। ਓਏ ਬਾਹਰ ਸਲੀਪ ਆਉਣ ਦਾ ਕੋਈ ਫਾਇਦਾ ਨਹੀਂ, ਤੇਰੇ ਅੰਦਰ ਪਰਮੇਸ਼ਵਰ ਹੋਣਾ ਚਾਹੀਦਾ। ਤੇਰੇ ਅੰਦਰ ਕੀ ਹੋਣਾ ਚਾਹੀਦਾ ਵਾ? ਪਰਮੇਸ਼ਵਰ ਹੋਣਾ ਚਾਹੀਦਾ। ਅੰਦਰ ਤਾਂ ਸਾਡੇ ਚੋਰ ਬੈਠਾ, ਸ਼ੈਤਾਨ ਬੈਠਾ ਅੰਦਰ। ਮੈਨੂੰ ਲੋਕ ਕਹਿੰਦੇ ਨੇ ਤੂੰ ਸਾਡੇ ਖਿਲਾਫ਼ ਆ, ਮੈਂ ਕਿਹਾ ਮੈਂ ਤੁਹਾਡੇ ਖਿਲਾਫ਼ ਨਹੀਂ, ਮੈਂ ਸ਼ੈਤਾਨ ਦੇ ਖਿਲਾਫ਼ ਹਾਂ। ਜਿਹੜੇ ਪੰਜਾਬ ਨੂੰ ਨਸ਼ਿਆਂ ਦੇ ਉੱਤੇ ਲਾ ਦਿੱਤਾ ਸ਼ੈਤਾਨ ਨੇ, ਮੈਂ ਉਹ ਸ਼ੈਤਾਨ ਦੇ ਖਿਲਾਫ਼ ਹਾਂ। ਜਿਹੜੇ ਲੋਕ, ਜਿਹੜੇ ਅੱਜ ਨੌਜਵਾਨ ਆ, ਕੋਈ 10 ਸਾਲ ਦੀ ਬੱਚੀ ਦਾ, ਕੋਈ 5 ਸਾਲ ਦੀ ਬੱਚੀ ਦਾ ਰੇਪ ਕਰ ਰਿਹਾ, ਮੈਂ ਉਹ ਸ਼ੈਤਾਨ ਦੇ ਖਿਲਾਫ਼ ਹਾਂ। ਜਿਹੜੇ ਦਾਜ ਦਾ ਕਰਕੇ ਧੀਆਂ ਨੂੰ ਸਾੜ ਦਿੰਦੇ, ਮੈਂ ਉਹ ਸ਼ੈਤਾਨ ਦੇ ਖਿਲਾਫ਼ ਹਾਂ। ਮੈਂ ਲੋਕਾਂ ਦੇ ਖਿਲਾਫ਼ ਨਹੀਂ ਆ, ਉਹ ਪਾਪ ਦੇ ਖਿਲਾਫ਼ ਹੈ, ਜਿਹੜਾ ਪਾਪ ਬੰਦੇ ਦੇ ਅੰਦਰ ਆ। ਹਾਲੇਲੂਇਆ। ਖਬਰਾਂ ਤੁਸੀਂ ਪੜ੍ਹਦੀਆਂ, 81 ਸਾਲ ਦੇ ਬਜ਼ੁਰਗ ਨੇ 15 ਸਾਲ ਦੀ ਬੇਟੀ ਦਾ ਰੇਪ ਕਰਤਾ, 15 ਸਾਲ ਦੀ, 5 ਸਾਲ ਦੀ ਬੇਟੀ ਦਾ ਰੇਪ ਕਰ ਦਿੱਤਾ। ਅਤੇ ਕੌਣ ਕਰਵਾਉਂਦਾ? ਕੋਈ ਧਰਮ ਕਰਵਾਉਂਦਾ? ਪਰਮੇਸ਼ਵਰ ਕਰਵਾਉਂਦਾ ਇਹ ਕੰਮ? ਬੋਲੋ ਚੀਵਾਜ ਨਾ, ਪਰਮੇਸ਼ਵਰ ਨੇ ਕਿਹਾ ਕਰਨ ਲਈ? ਕਿਹਨੇ ਕਿਹਾ ਹੈ? ਸ਼ੈਤਾਨ ਨੇ। ਉਹ ਜਦੋਂ ਬੰਦਾ ਰੱਬ ਦਾ ਨਾਮ ਲਊਗਾ, ਕੱਲ ਗੰਦੀਆਂ ਸੋਚਾਂ ਨਿਕਲੂਗੀਆਂ, ਜਿਹੜੇ ਸੈਕਸ ਵਾਲੇ ਵਿਚਾਰ ਉਹਦੇ ਦਿਮਾਗ ਦੇ ਵਿੱਚ ਘੁੰਮ ਰਹੇ ਆ, ਅਤੇ ਜਦੋਂ ਬਚਨ ਪੜੂਗਾ, ਪਰਮਾਤਮਾ ਦਾ ਨਾਮ ਲਊਗਾ, ਉਹ ਵਿਚਾਰ ਖਤਮ ਹੋਣਗੇ, ਕਿਉਂਕਿ ਇਹਦੇ ਮਨ ਨੂੰ ਸ਼ਾਂਤੀ ਮਿਲੋ ਅਤੇ ਆਪੇ ਬਲਤਕਾਰ ਰੁਕ ਜਾਣਗੇ। ਹਾਲੇਲੂਇਆ, ਹਾਲੇਲੂਇਆ। ਨਸ਼ਾ ਛਡਾਊ ਕੇਂਦਰ 'ਚ ਜਾਣ ਨਾਲ ਨਸ਼ਾ ਨਹੀਂ ਉਹ ਛੁੱਟਦਾ। ਵੀ 3 ਮਹੀਨੇ ਰਹਿ ਆ ਉੱਥੇ, ਦੇਸੀ ਘਿਓ ਖਵਾ ਤਾ, ਖਰੇ ਮੋਟਾ ਹੋ ਗਿਆ, ਨਸ਼ਾ ਛੱਡ ਦਿੱਤਾ। ਉਹ ਜਿਹੜਾ ਨਸ਼ੇ ਵਾਲਾ ਕੀੜਾ ਨਾ ਦਿਲ ਦੇ ਵਿੱਚ ਆ, ਉਹ ਪਰਮਾਤਮਾ ਦੇ ਨਾਮ ਨਾਲ ਖਤਮ ਹੁੰਦਾ ਹੀ, ਉਹ ਨਸ਼ਾ ਛਡਾਊ ਕੇਂਦਰ 'ਚ ਨਹੀਂ ਖਤਮ ਹੁੰਦਾ। ਹਾਲੇਲੂਇਆ, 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 ਹਾਲੇਲੂਇਆ। ਸਮਝ ਆ ਰਹੀ ਮੇਰੇ ਭੈਣੋ ਤੇ ਭਰਾਵੋ? ਕਿਉਂਕਿ ਅੱਜ ਸਮਝਣ ਦੀ ਲੋੜ ਆ। ਸ਼ੈਤਾਨ ਨੇ ਸਾਡੀ ਬੁੱਧੀ ਨੂੰ ਕੀ ਕੀਤਾ ਹੋਇਆ ਵਾ? ਗੁੰਮਰਾਹ ਕੀਤਾ ਹੋਇਆ। ਕੀ ਕੀਤਾ ਹੋਇਆ ਸਾਡੇ ਮਾਇੰਡ ਨੂੰ? ਗੁੰਮਰਾਹ। ਅੱਜ ਐਜੂਕੇਟਡ ਲੋਕ ਆ, ਪੜ੍ਹੇ ਲਿਖੇ ਲੋਕ ਆ, ਉਹ ਵੀ ਗੁੰਮਰਾਹ ਹੋਏ ਹੋਏ ਆ। ਉਹ ਵੀ ਕੀ ਹੋਏ ਹੋਏ ਆ? ਗੁੰਮਰਾਹ ਹੋਏ ਹੋਏ ਆ। ਇੱਕ ਨੇ ਘਰੇ ਯਿਸੂ ਮਸੀਹ ਦੀ ਫੋਟੋ ਲਾ ਲਈ, ਬੁਰੇ ਨਾਲ ਬੋਲਣਾ, ਕਿਹਦੀ ਫੋਟੋ ਲਾ ਲਈ? ਯਿਸੂ ਮਸੀਹ ਦੀ। ਘਰ 'ਚ ਫੋਟੋ ਲਾ ਲਈ, ਫੋਟੋ ਦੇ ਮੂਹਰੇ ਮੋਮਬੱਤੀ ਲਾ ਤੀ, ਧੂਫ ਦੇਣ ਲੱਗ ਪਿਆ। ਮੈਂ ਕਿਹਾ ਜੀ ਇਹ ਕਤ? ਕਹਿੰਦਾ ਜੀ ਭਗਵਾਨ ਕੀ ਫੋਟੋ ਹੈ। ਕਿਸ ਕੀ ਫੋਟੋ ਹੈ? ਭਗਵਾਨ ਕੀ? ਯਿਸੂ ਮਸੀਹ ਕਾ, ਈਸਾ ਮਸੀਹ ਕੀ ਫੋਟੋ ਹੈ? ਮੈਂ ਕਿਹਾ ਅੱਛਾ ਜੀ। ਮੈਂ ਕਿਹਾ ਪੱਕਾ ਤੁਹਾਨੂੰ ਪਤਾ ਯਿਸੂ ਮਸੀਹ ਦੀ ਫੋਟੋ? ਕਹਿੰਦਾ ਹਾਂਜੀ, ਹਮਾਰੀ ਰੱਖਾ ਕਰੇਗਾ, ਹਮੇ ਬਚਾਏਗਾ, ਕੋਈ ਬੂਥ ਚੜੇਲ ਗਰਮੇ ਨਹੀਂ ਹੈਗਾ। ਮੈਂ ਕਿਹਾ ਠੀਕ ਹੈ ਜੀ। ਦੂਵੇ ਦਿਨ ਉਹਦੇ ਘਰ ਚੱਗ ਲੱਗ ਗਈ ਅਤੇ ਫੋਟੋ ਵੀ ਸੜ ਗਈ। ਉਹ ਮੈਂ ਕਿਹਾ ਤੇਰਾ ਰੱਬ ਸੜ ਗਿਆ ਜੀ? ਉਹ ਮੈਂ ਕਿਹਾ ਤੇਰਾ ਰੱਬ ਸੜ ਗਿਆ ਯਿਸੂ ਮਸੀਹ ਤੇਰਾ ਸੜ ਗਿਆ? ਉਹ ਕਹਿੰਦਾ ਨਹੀਂ ਨਹੀਂ ਜੀ, ਉਹ ਤਾਂ ਫੋਟੋ ਦੀ ਕਾਗਜ਼ ਦਾ ਟੁਕੜਾ ਥਾ। ਉਹ ਮੈਂ ਕਿਹਾ ਬੇਵਕੂਫਾ, ਹੁਣ ਤੈਨੂੰ ਪਤਾ ਜਦੋਂ ਅੱਗ ਲੱਗੀ ਕਾਗਜ਼ ਦਾ ਟੁਕੜਾ ਕਹਿਣ ਡਿਆ, ਪਹਿਲਾਂ ਤੂੰ ਰੱਬ ਕਹਿਣ ਡਿਆ। ਰੱਬ ਤੇਰੇ ਕਾਗਜ਼ ਦੇ ਵਿੱਚ ਨਹੀਂ ਆ, ਤੇਰੇ ਪੱਥਰ 'ਚ ਰੱਬ ਨਹੀਂ, ਦਿਲ ਵਿੱਚ ਰੱਬ ਆ। ਪਰਮਾਤਮਾ ਅੰਦਰ ਤੁਹਾਡੇ ਵਸਣਾ ਚਾਹੁੰਦਾ, ਫੋਟੋ 'ਚ ਰੱਬ ਨਹੀਂ ਆ, ਪਰਮਾਤਮਾ ਦਿਲ ਦੇ ਵਿੱਚ ਹੋਣਾ ਚਾਹੀਦਾ। ਦਿਲ 'ਚ ਸ਼ੈਤਾਨ ਬਿਠਾਇਆ ਹੋਇਆ, ਦਿਲ 'ਚ ਨਸ਼ਾ ਰੱਖਿਆ, ਕਹਿੰਦੇ ਫੋਟੋ 'ਚ ਰੱਬ ਆ। ਇਹ ਫੋਟੋ 'ਚ ਰੱਬ ਨਹੀਂ, ਤੁਹਾਡੇ ਅੰਦਰ ਰੱਬ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਤੇਰੇ ਅੰਦਰ ਕੌਣ ਆ? ਕਹਿੰਦਾ ਜੀ ਮੇਰੀ ਸਵੀਟੂ ਆ ਮੇਰੇ ਅੰਦਰ। ਮੈਂ ਕਿਹਾ ਉਹ ਕੌਣ ਆ? ਕਹਿੰਦਾ ਜੀ ਮੇਰਾ 4 ਮਹੀਨੇ ਦਾ ਪਿਆਰ ਕੁੜੀ ਨੂੰ ਕਰਦਾ, ਮੇਰੇ ਉਹ ਅੰਦਰ ਆ। ਤੇ ਮੈਂ ਕਿਹਾ ਮਾਂ ਤੇਰੀ ਕਿੱਥੇ ਆ? ਕਹਿੰਦਾ ਉਹ ਘਰ 'ਚ ਆ। ਮੈਂ ਕਿਹਾ 9 ਮਹੀਨੇ ਤੇਰੀ ਮਾਂ ਨੇ ਢਿੱਡ 'ਚ ਰੱਖਿਆ ਸੀ, ਉਹਦਾ ਪਿਆਰ ਕਿੱਥੇ ਆ ਜੀ? ਉਹਨੂੰ ਜੀ ਮੰਮੀ ਵਿਆਹ ਕਰਾਉਣ ਨੂੰ ਮੰਨਦੀ ਨਹੀਂ, ਮੰਮੀ ਨੂੰ ਨਹੀਂ ਮੈਂ ਲਾਈਕ ਕਰਦਾ। ਮੈਂ ਕੁੜੀ ਨੂੰ ਲਾਈਕ ਕਰਦਾ ਜਿਹੜੀ 4 ਮਹੀਨੇ ਦਾ, ਜਿਹਨੂੰ ਮੈਂ ਕੀ ਕਰਦਾ? ਪਿਆਰ ਕਰਦਾ। ਉਹ ਮੈਂ ਕਿਹਾ ਤੁਰ ਫਿਟ ਮੂੰਹ ਤੇਰੇ, ਜਿਹੜੀ ਮਾਂ ਨੇ ਤੈਨੂੰ 21-22 ਸਾਲ ਤੱਕ ਜੰਮਿਆ, ਪਾਲਿਆ, ਦੁੱਧ ਪਿਲਾਇਆ ਆਪਣਾ, ਵੀ ਤੈਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ, ਉਹ ਤੂੰ 4 ਮਹੀਨੇ ਦੇ ਪਿਆਰ ਪਿੱਛੇ ਆਪਣੀ ਮਾਂ ਨੂੰ ਛੱਡ ਦਿੱਤਾ। ਇਹ ਰੱਬ ਵੱਲੋਂ ਤੈਨੂੰ ਪਿਆਰ ਨਹੀਂ ਮਿਲਿਆ, ਸ਼ੈਤਾਨ ਵੱਲੋਂ ਮਿਲਿਆ। ਵੀ ਜਿਹੜਾ ਬੰਦਾ ਆਪਣੇ ਮਾਂ ਪਿਓ ਨੂੰ ਪਿੱਛੇ ਸੁੱਟ ਕੇ ਇੱਕ 4-5 ਮਹੀਨੇ ਦੇ ਪਿਆਰ ਪਿੱਛੇ ਕਮਲਾ ਹੋਇਆ ਫਿਰਦਾ, ਉਹ ਪਿਆਰ ਨਹੀਂ, ਉਹ ਵਪਾਰ ਹੈ। ਤਾਂ ਜਿਸ ਜਿਸਮ ਦੇ ਨਾਲ, ਜਿਸਮ ਨਾਲ ਵਪਾਰ ਆ। ਹਾਲੇਲੂਇਆ, ਹਾਲੇਲੂਇਆ।
तरह का हो जाता मुंडिया इन्हू छड़िया उन्हू हो गया उन्हू हो गया एक प्यार हो जाए बार बार हो रहा एक प्यार है पहला ये हूँ ये हूँ वो मैं लाइक नहीं करता मैं उन्होंने लाइक नहीं करता उन्हें मैंने धोखा देता मेरा ब्रेकअप हो गया यह प्यार नहीं है ये जी बोलो चीवा ना यह व्यापार आ प्यार परमात्मा करता जिहड़ा तुहाडे दुख सुख च की दिंदा वा साथ दिंदा वा अज पहला लव तुहाडा कौन आ परमेश्वर आ जिहड़ा तुहाडे माँ दे ढिड दे विच 9 महीने तुहानूं संभाल के रख्या माँ दे ढिड दे विच तुसीं रोटी नहीं खांदे पानी नहीं पीते पर सेहत फुलदी आ बणदे आ ते कौन सेफ करके रखता तुहानूं परमेश्वर तुहानूं बचा के रखता हालेलुया अज तां वी अहीं जातां पातां पिछे तुरे फिरदे आ वो मैं कहना ना उत्थे जाओ जिते तुहानूं सही शिक्षा मिलती है एवं धर्म पिछे ना दौड़ो भी मैं जैद वाल्मीकि शायद मैं वाल्मीकि के मंदिर ही जाना जे मैं हिंदू हाँ तो मैं हिंदू के ही जाना जे मैं सिख हाँ तो मैं गुरुद्वारे जाना ये गुरुद्वारे मंदिर मस्जिद चर्च इसलिए बनाए हैं भी तुसी उत्थे जाके रब का नाम लै सको इसलिए नहीं बनाए भी तुसी गुरुद्वारे मंदिर से जाकर रब लभते फिरो रब तुहाडे घरे तुहानूं बैठा लभ जाना जो सिमरन करोगे बैठ के जो भगती करोगे आराधना करोगे रब तुहाडे अंदर वसदा अंदरों आवाज दूगा भी मेरे पुत्र धीए तू अज मेरी आवाज दी तो मैं तेरी आवाज सुन के तेरे अंदर आ गया हालेलुया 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 ए ब्रदर जिहड़ा अमित आया इन्हों पुछो यदा धर्म चेंज कराया नहीं ना तो नाम चेंज होया ना ही धर्म चेंज होया सिर्फ वो काम बदल गए वो हालात बदल गए वह उठना बहना बदल गया हालेलुया हालेलुया अज लोगों ने साड़ी जिंदगी तबाह की हुई है अज तुसी कितना बर्बाद हुए हुए हैं किहदा करके लोगों का करके सब तो वड्डा रोग कौन आ जो कोई बीमार होवे ना उदो भी लोग कहते हैं इन्हें कोई पाप किया होना तां इहदे फोड़े निकले आए बोलो जी भाई ने इदा कहते कि नहीं कहते कोई बीमारी ना मर जाए ना आईसीयू चंगा बीमार हो के मरे दो तीन लख ना लकीरा कट के मर जाए देखे चंगा पापी सी तड़फ तड़फ के मरिया की कहना तड़फ तड़फ के मरिया तो जो उही बंदा सही राह ते तुरन लग पे देखे अपना पेज छड़ दिता वो ये सब का एको ही पे आ कौन आ परमेश्वर आ हालेलुया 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 कमाल की गल आ भी धुप सारिया ते चढ़ती जां नहीं चढ़ती बोलो सारे ने बोलना हूँ धुप चढ़ती कि नहीं चढ़ती सारिया कली हिंदुआ तो चढ़ती है जसाइया पैंती है धुप ज सिखा पैंती है ना ईसाइया पूरे पूरे ग्लोबल से धरती के उत्ते पैंती है पूरे पूरी धरती के उत्ते धुप पैंती है सूरज अपना चान दिता सूरज तो पक्षपात नहीं करता सूरज तो पक्षपात नहीं करता बंदा ही क्यों पक्षपात करता क्योंकि बंदे की सोच माड़ी आ गंदी सोच गिटे की मोच बंदे नू सारी जिंदगी अगे वधन नहीं दिंदी हालेलुया अज सोचा नू बदलना मेरे भैनों दे भरावो अज सोच ते विचार नू बदलना भी साड़ी सोच साड़ी थिंकिंग की आ परमात्मा दे प्रति इंसान दे प्रति हुण इह भाई साहब बैठे आ इत्थे आ भी भाई साहब बैठे आ भी बैठे इन्हां दे अलग लग गया हुण इहदा मैं ब्लड लऊंगा डीएनए लऊंगा इहदा भी इन्हां दा भी इन्हां दा भी इन्हां दे खून दे विच आउणा भी मेरा हिंदू दा खून आ बोलो ची आवाज ना नहीं वो मेरे भैनों के प्रभु सुनो एक चीज़ नूं ध्यान दवो जो ना असीं हॉस्पिटल दे विच जाने आ तुहानूं ब्लड की जरूरत है खून की जरूरत है उदो तुहानूं जे कोई खून दिंदा तुसीं पुछदे हो पहला मैनूं ये दसो जी ये खून जिहड़ा वा ये खून किहदा वा ये मुसलमान का खून है जां हिंदू का खून है जां ईसाई का खून है जां सिख का खून उत्थे तुसीं ये नहीं पुछदे उत्थे ये पुछदे सानूं ए प्लस चाहिए बी पॉजिटिव चाहिए ओ पॉजिटिव चाहिए सानूं ब्लड चाहिए खून चाहिए खून दे दिओ उदो क्यों नहीं पुछदे वी ये किहदा खून है किहड़े धर्म का खून है क्योंकि तुहानूं पता जान बचाउणी आ इसे तरह परमेश्वर तुहाडे धर्म नहीं पुछदा तुहाडी जान बचाउंदा जिहड़ी शैतान नरक वल लैके जा रिहा हालेलुया हालेलुया परमेश्वर तेरा धर्म नहीं पुछदा वो तेरी जान बचाना चाहता जिहड़ी जान शैतान लेना चाहता नरक च ले जाना चाहता जो तुम खून लैन जाने हॉस्पिटल के कभी पुछते हो फिर पहला मैनू ये दसो भी यह किसी गरीब का खून तो नहीं है ये किसी अमीर का खून तो नहीं है भी जहाँ किसी साई का खून तो नहीं किसी हिंदू भाई का खून तो नहीं किसी मुसलमान भाई का नहीं वो तो सिर्फ इको कहने डॉक्टर साहब प्लीज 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 हमें खून चाहिए हमें ब्लड चाहिए एक बोतल हमें ब्लड की दे दे उदो तो कभी पुछते नहीं है ऐसी तरह परमात्मा ताड़ी जात नहीं पुछता उन्हें कोई मायने नहीं है ताड़ी जात ना धर्म ना कौम ना उन्हें तुम्हें बचाना वा नरक जान तो वह चाहता भी परमात्मा का नाम लवो और स्वर्ग की तैयारी करो स्वर्ग ले जाना चाहता परमेश्वर तुम प्रभु यीशु मसीह स्वर्ग ले जाना चाहता तुम हालेलुया हाले